पहले दस राजे नहीं बना टैटू केड़ा बनाना मूसे वाले का चलो है। हेलो गाइस और की हाल चाल, मैं उम्मीद करता सब वधिया होगे। वेलकम टू माय न्यू व्लॉग। आज है दिन तो बाद 13 तारीख बाबा करम सिंह जी का जन्मदिहाड़ा। करम सिंह जी जन्मदिहाड़े की खुशी साडे पिंड वाले सारे मिलके पाठ करवाउंदे आ, जिहड़े कि 3 दिन चलते हैं। तो अज है पाठ का भोग, उत्थे कीर्तन भी होना, लंगर की सेवा भी चलनी है, क्योंकि दूर दूर संगत आउंदी है बाबा करम सिंह जी के जन्मदिहाड़े ते। तो अहीं करांगे जाके लंगर की सेवा, मैं हुण लगा रेडी, तो फिर चलते उधर नूं, तो मैं मिलदा तुहानूं रेडी होके। आया जी पिंड कौड़े, बाबा करम सिंह जी का पिंड जिथे उन्हों का जन्म होया। इस तो बाद 13-14 साल की उम्र वह भिखी चली गई रड़ा साहब विखे। लो जी अं हो गए रेडी डेरे जाने, थोड़ी देर निकलना बस कुलतार की वेट कर रहे हो। गया ही अपनी मम्मी ने छड़ मोटरसाइकिल, तो उन्हें वापस आना मोटरसाइकिल से छड़ के, तो फिर इतों निकलेंगे। इधर सारे तैयार हो गए, इधर समर भी तैयार हो गया। कि हो गया तैयार, की खाने वे? चॉकलेट वाली खाना अजे नहीं, पग बन ली अजे नवी, तो मेरा भी बन दी है परना के, पता नहीं पग है तो पग अर्गी पर आँदे आ परना, तो मान लेने जो अजय आंदा क्योंकि उन्हें बन के दी मैं। अं कुलतार की वेट करते तो फिर निकलते इतों, आ गए कुलतार तो हूँ अं निकल गए घरों। अजय साहब उन्होंने राजन लेना, चलो राजन होना को इधर जस भी खड़ा राजन, ये कि नाम पिछला बंदे घर इधर गुरुद्वारा डे घर ज्यादातर इतने मत डेरा दूर पैंता, मैं वैसे डेरे जाना ना ही मत्था टेकन। बुढ़ बहुत पुराना साढ़े पिंड बोड़ बड़े है जी, तो बहुत बहुत पुराने आ, ऑक्सीजन भी बड़े वधिया होंगे बोड़ आदि तुरिया, इतने सड़क की बड़ी प्रॉब्लम है जी। पहला वधिया सड़क ईटा वाली, तो हुण बननी ही काफ़ी देर हो गया, 2-3 महीने हो गया तो अजे तक लुक नहीं पई, तो मोटरसाइकिल चलाते तंगी आती होंगी, तुरंत भी काफ़ी तंगी आती है। जी डेरे नहीं आती सड़क वो थोड़ी पक्की है तो वधिया, सामने डेरा है जी बाबा करम सिंह, वो सामने कमरा जिते रेंगे ही, इतने उन्होंने तपस्थान है। बाद फिर बाबा करम सिंह जी चले गए राड़ा साहब भिखी, तो उत्थे बाबा ईश्वर सिंह जी को उन्होंने सारी ले सिक्ख्या, तो फिर उत्थे ही रेंदे ही, इतने कदी कदी आते होंगे पिंड ज्यादा उत्थे ही रेंदे पूरा लेने लिए पंगूड़े पंगाड़े खाने पीने सारा कुछ। तो इतने अं जमा करावे जोड़े, तो फिर सामने गुरुद्वारा वा जिते जाना मत्था टेकन, करम सिंह जी का कमरा जिते वह बह के तप कर देंगे अपना, तो नक्शा वा गुरुद्वारा इतने बनना। ਮੈਨੂੰ ਕਹਿੰਦਾ ਮੈਂ ਇੱਥੇ ਆ ਕੇ ਬਹਿ ਕੇ ਤੇ ਪਾਠ ਸੁਣਦੇ, ਬਾਬਾ ਜੀ ਕਿਰਤ ਵੀ ਕਰ ਦਿੰਦੇ ਸ਼ਾਮਾਂ ਦੇ, ਤੇ ਸਾਰੇ ਬਹਿ ਕੇ ਉਹਨਾਂ ਨੂੰ ਸੁਣਦੇ ਨੇ। ਟੇਕਦੇ ਮੱਥਾ ਤੇ ਫਿਰ ਦੂਜੇ ਕਮਰੇ ਜਾਂਦੇ, ਜਿਹੜਾ ਹੁਣ ਬਣਾਇਆ ਇਹਨਾਂ ਨੇ ਬੜਾ ਵਧੀਆ ਬਣਾਇਆ ਬਾਬਾ ਜੀ ਦਾ ਕਮਰਾ, ਤੇ ਉੱਥੇ ਜਾ ਕੇ ਤੁਹਾਨੂੰ ਮਖੋਨੇ ਕਿੱਦਾਂ ਤੇਰੇ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ इधर सब्जियां तैयार हो दिया वा, तो सामने बीबियां प्रसाद लाउंदियां लंगर ली, तो हुण अहीं करदे आ लंगर च सेवा। मित्र प्यारे नू हाल मुरीदां दा कह। सुखा जी नूं मिलो जी, साडे चाचा जी चाचा नहीं कहना वाहगुरु वाहगुरु करी बोल को हां वेखनी है होर चल नहीं सेवा पूरी सुखा जी चले उ मैं जाके कीर्तन करना वा जाके बहुत सुखा करूंगा अभी कीर्तन चल
ਨਹੀਂ ਮੈਂ ਬਾਅਦ ਚ ਮੰਨਿਆ ਚੱਲ ਪਿੰਨੀ ਲੈ ਲਾਂਗੇ ਪਿੰਨੀ ਲੈ ਲਾਂਗੇ ਮੇਰੇ ਚਾਹ ਚ ਪੀ ਲੈਂਦੋ ਪਿੰਨੀ ਲੈ ਲਾਂਗੇ ਚਾਹ ਬੋਲ ਤੁਸੀਂ ਕੋ ਮੈਨੂੰ ਫਿਰ ਚੇਤਾ ਕਰ ਲੈਂਦੇ ਨਾ ਜੇ ਬੰਦ ਕਰ ਮੰਨਿਆ ਕਰ ਤੇ ਬੋਦਾ ਭਾਵਕ ਹੋ ਜਾਂਦਾ ਮੇਰੇ ਸੁੱਕੇ ਨਹੀਂ ਸੰਗ ਨਹੀਂ ਬੜਾ ਡੇ ਕੋ ਬੋਲੋ ਤੁਸੀਂ ਸੁੱਖਾ ਜੀ ਬੋਲੋ ਬੋਲੋ ਕੀ ਕਹਿੰਦੇ ਮੈਂ ਕੀ ਕਹਿਣਾ ਮੈਂ ਸੰਗਤ ਸੇਵਾ ਕਰਨ ਦੀ ਤੁਸੀਂ ਵੀ ਕਰੋ ਪੰਜ ਛੇ ਜਾਣੇ ਤੁਸੀਂ ਵਿਹਲੇ ਬੈਠੇ ਮੇਰੇ ਦੁਆਰ ਲੋ ਜੀ ਆ ਗਏ ਬਾਹਰ ਅਸੀਂ ਥੋੜਾ ਜਿਹਾ ਮੇਲਾ ਵੇਖਿਆ ਤੇ ਰਾਜਨ ਨੂੰ ਨਹੀਂ ਸਾਰੇ ਜਣੇ ਇੱਕ ਲੱਗੇ ਆਈਸਕ੍ਰੀਮ ਖਾਣ ਕਿਹੜੀ ਆਈਸਕ੍ਰੀਮ ਖਾਣੀ ਹੈ ਰਾਜਨ ਕਿਹੜੀ ਖਾਣੀ ਹੈ ਇਹ ਕਿਹੜੀ ਖਾਣੀ ਹੈ ਸਾਰੀ ਖਾਣੀ ਹੈ ਠੀਕ ਮਿਕਸ ਜੀ ਕਰਾਵੇ ਓਕੇ ਰਾਜਨ ਨੇ ਕਹਾ ਲੱਗਾ ਆਈਸਕ੍ਰੀਮ ਤੇ ਅਸੀਂ ਥੋੜਾ ਵੇਟ ਕਰਦੇ ਫਿਰ ਉਧਰ ਜਾਂਦੇ ਹਾਂ ਕਿਉਂਕਿ ਹੁਣ ਭੁੱਖ ਲੱਗਾ ਪੈਣ ਤੇ ਫਿਰ ਉੱਥੇ ਸਾਰੀ ਸੰਗਤ ਆਉਣੀ ਹੈ ਤੇ ਉੱਥੇ ਤੱਕ ਕਰਾਂਗੇ ਸੇਵਾ ਇਹ ਤਾਂ ਫਿਰ ਰਾਜਨ ਵਧੀਆ ਸਵਾਦ ਆ ਪੂਰੀ ਸਵਾਦ ਪੂਰੀ ਸਵਾਦ ਆ ਸਾਰੀ ਹੋਣੀ ਪੂਰੀ ਸਵਾਦ ਡਬਲ ਹੀ ਕੀ ਇੱਕ ਮਿੰਟ ਤੋਂ ਆ ਗਿਆ ਹੁਣ ਖੱਟੀ ਜੀ ਰਹਿ ਗਈ ਹੈ ਓਕੇ ਲੋ ਜੀ ਰਾਜਨ ਨੂੰ ਨਹੀਂ ਬਣਾਉਣ ਲੱਗੇ ਟੈਟੂ ਕਿਹੜਾ ਬਣਾਉਣਾ ਮੂਸੇ ਵਾਲੇ ਦਾ ਚਲੋ ਏ ਕਿੱਥੇ ਪਿਆ ਵਾ ਇਹ ਸ਼ੇਰ ਉਹ ਮੂਸੇ ਵਾਲੇ ਦਾ ਟੈਟੂ ਪਿਆ ਤਾਂ ਚਲੋ ਏ ਬਣਵਾ ਲਓ ਆਹ ਵਾਲਾ ਬਣਾਈਏ ਕਿਹੜਾ ਬਣਾਈਏ ਉਹ ਇੱਥੇ 47 ਬਣਾਉਣਾ ਇਹ ਬਣਾਉਣਾ ਵਾ ਕਿਦਾਂ ਦਾ ਫੀਲ ਹੁੰਦਾ ਰਾਜਨ ਬਹੁਤ ਵਧੀਆ ਵਧੀਆ ਫੀਲ ਹੁੰਦਾ ਇੱਧਰ ਤੇ ਵਖਾ ਲੋ ਜੀ ਸਿੱਧੂ ਮੂਸੇ ਵਾਲੇ ਦਾ ਟੈਟੂ ਬਣਾ ਲਿਆ ਰਾਜਨ ਨੇ ਲੋ ਜਿਹੜਾ ਕੁਲਤਾਰ ਬਣਾਉਣ ਲੱਗਾ ਮੂਸੇ ਵਾਲੇ ਦਾ ਆਹ ਵਾ ਨਾਟ 11 ਨਾਟ 11 ਓਏ ਨਾਟ 11 ਬਾਅਦ ਚ ਨਹੀਂ ਨਹੀਂ ਉੱਤੇ ਮੂਸੇ ਵਾਲਾ ਲਿਖਿਆ ਵਾ ਆਹ ਕਾ ਡਰੈਲ ਕਰਨ ਕੁਲਤਾਰ ਜੀ ਕਿੱਦਾਂ ਦਾ ਫੀਲ ਹੁੰਦਾ ਸਾੜ ਕੇ ਓਏ ਲੋ ਪੜਤਾ ਜੀ ਕਿੱਦਾਂ ਦਾ ਫੀਲ ਹੁੰਦਾ ਜੀ ਮੈਂ ਟਿਕਣਾ ਹੀ ਹੈ ਮੇਰੇ ਤੁਹਾਡੇ ਕਰਕੇ ਕਰੋ ਰਬਰ ਘਟਾ ਦੇ ਆਪੇ ਹੈਲੋ ਯਾਰ ਕੌਣ ਰਾਜਨ ਇੱਕਦਮ ਇੱਕਦਮ ਕਰਕੇ ਓ ਸੇਮ ਹੀ ਆ ਸੇਮ ਹੀ ਆ ਆਹ ਕੀ ਕਰਦਾ ਆ ਚਲੋ ਇੱਕ ਵਾਰੀ ਪੁਰਾਣੀ ਆਣੀ ਤੇ ਜਿਹੜੀ ਬੱਤੀ ਬੰਦ ਹੋਈ ਆਈਸਕ੍ਰੀਮ ਖਾ ਕੇ ਠੰਡਾ ਪਿਆ ਸਾਡਾ ਚੱਲ ਕੋਈ ਨਾ ਚੱਲ ਦੋਵੇਂ ਚਲੋ ਚਲੋ ਪਰਨਾ ਹੈਗਾ ਕੋਣ ਪਹਿਲਾਂ ਦੱਸ ਲੜਨਾ ਦਾ ਮੋੜ ਤੋੜ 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 ਹੋਰ ਨੌ ਨਾ ਨੌ ਕੱਟ ਕੇ ਚੜੋ ਓਏ ਕੱਟ ਕੇ ਚਲੋ ਮੈਂ ਨੂੰ ਕਹਿ ਦਿੱਤਾ ਤੂੰ ਨਾ ਨਾ ਕੇ ਨਾ ਕੇ ਸਾਰੇ ਚੜ ਗਏ ਮਾਮਾ ਲਾਲੂ ਚੱਲਿਆ ਮੈਂ ਗਰਾਉਂਡ ਤੇ ਜਾਣ ਡਿਆ
ਡੇਜੀਆ ਤੇ ਸਾਰਾ ਦਿਨ ਮੇਲੇ ਤੇ ਨੀ ਹੋਣ ਆਇਆ ਵੇਲੋ ਤੁਸੀਂ ਮੈਂ ਘੁੰਮਣ ਚੱਲਿਆ ਮੈਂ ਚੱਲ ਸੈਰ ਕਰਨ ਚੱਲਦੇ ਆ ਕਹਿੰਦੇ ਤੇ ਡੇਜੀਆ ਦਾ ਮੈਨੂੰ ਕੰਮ ਆ ਕੀ ਕੰਮ ਦੱਸ ਦੇ ਡੇਜੀ ਤਾਂ ਕੈਮਰੇ ਸਾਹਮਣੇ ਬੋਲਦਾ ਬੜਾ ਹੀ ਸਲੋ ਬੋਲਦਾ ਕੀ ਚੱਕਰ ਆ ਸੰਗਦਾ ਬੜਾ ਡੇਜੀ ਸੰਗਦਾ ਬੜਾ ਕੀ ਆ ਕੀ ਕਹਿੰਦਾ ਸੰਗਦਾ ਕੀ ਹੋਈ ਨਾ ਸੰਗਨ ਤੇ ਡਿਆ ਜੀ ਆ ਗਿਆ ਅਸੀਂ ਘਰ ਭੋਗ ਪੈ ਗਿਆ ਸੀ ਤੇ ਲੰਗਰ ਦੀ ਵੀ ਸਮਾਪਤੀ ਹੋ ਗਈ ਤੇ ਹੁਣ ਕਰਨ ਕਹਿੰਦਾ ਕਿ ਸੈਰ ਕਰਨ ਚੱਲੀਏ ਤੇ ਮੈਂ ਕਰਨ ਤੇ ਰਾਜਨ ਜਾਵਾਂਗੇ ਸ਼ਾਇਦ ਕੁਲਤਾਰ ਵੀ ਜਾਵੇ ਨਾਲ ਤੇ ਡੇਜੀ ਚੱਲ ਗਿਆ ਘੁਮਾਣੀ ਜਾਂਦਾ ਮੈਂ ਘੁਮਾਣੀ ਜਾਣਾ ਉਹਨੂੰ ਕੋਈ ਕੰਮ ਸੀ ਤੇ ਇਸ ਨਾਲ ਅਸੀਂ ਕਰਦੇ ਅੱਜ ਦਾ ਵਲੋਗ ਐਂਡ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਤੁਹਾਨੂੰ ਮਿਲਦੇ ਅਗਲੇ ਵਲੋਗ 'ਚ ਤਦ ਤੱਕ ਲਈ ਬਾਏ ਬਾਏ।